जी प्रेस ब्रीफिंग इस हवाले के नाल अजमत ताजरां के हवाले हालिया पिछले दिनों इलेक्शन का प्रोग्राम मरकजी अजमत ताजरां ने उन्होंने मैरीगोल्ड के प्रोग्राम किया दावत दी कि अज जो प्रोग्राम है इलेक्शन का प्रोग्राम है जबकि जिस टाइम उ शरीफ साहब गए मैं भी गए इलेक्शन की बजाय सिलेक्शन कर दी गई जिद असी इतलाफात किया कि इलेक्शन होने चाहिए ने सिलेक्शन ही होनी चाहिए जबकि 11 साल जो प्रोग्राम हो रहे हैं 11 साल के अंदर सिर्फ सिलेक्शन हुई है इलेक्शन ही होया जबकि ताजर के राइट्स ने कि उन्होंने इलेक्शन के जरिए ही सिलेक्ट किया जाए जबकि सिलेक्शन के जरिए ये सिलेक्ट ना किया जाए जिसमें सिलेक्शन के जरिए सिलेक्ट किया जाता है वो ताजर के बड़े तफजात होते हैं ना ताजर की मन मर्जी के बंदे होंगे ने जिन्हों का चुनाव होता है तो ना ताजर की फलाह वास्ते वो काम हो सकते हैं जिसे सही तरीका कार के नाल इलेक्शन के सही जमहूरी तरीके कोई सिलेक्ट होगा तो उही जी कंपनी होगी उही जी तंजीम होगी सिर्फ उही ताजर की फलाह वास्ते काम करेगी। मैं उत्थे इंटरव्यू सुने ने जे जे उन्होंने अपने प्रोग्राम दसे ने 11 साल सिर्फ की प्रोग्राम है कि जनाब चोरिया के हवाले ना जनाब बड़े काम किए ने चोर बड़े पड़े ने जबकि ताजर के मकासद में नहीं आता चोरी के प्रोग्राम एक जूज ने कि तुम अखलाक आ कि किसी चोरी हो जाती है वो थाने जाते हो जो वर्क करते हो जूज नहीं ताजर का सिर्फ मकासद यही ने कि सिर्फ और सिर्फ ताजर की फलाह की जाए अपने 11 साल दौर के दोवे तंजीम दसते हैं कि कितने नए प्रोग्राम लिया ने शायद कितने नवे कारोबार इंट्रोड्यूस कराए गए ने ठीक भी नहीं हो गया वजह की है कि सिलेक्शन होती रही है तो जिसमें सिलेक्शन 11 साल होती रहे तो फिर तुम नवे कारोबार के मौके नहीं लगे नवे वर्कशॉप नहीं लगे नवी गाहियां प्रोग्राम दिन नहीं लगनिया उस हवाले के नाल जनाब असी शरीफ साहब के कहते जनाब भारा चुकया शरीफ साहब ने इस गल का इख्तलाफात किया है हालांकि मैं तो इतना नहीं चाहता सी मेरे दोवे रिश्तेदार ने पर मैं समझे अज कि मैं शरीफ साहब के नाल खलो जाना चाहिए कि कुंभा परवी का मसला नहीं है ये मसला शहरिया का मसला है तजारत का मसला है अगर तजारत बेहतर होगी इंशाअल्लाह ताला लोगों की बेहतरी होगी लोगों की बेहतरी होगी तो रोडों की बेहतरी होगी जल्द गाही प्रोग्राम होंगे तो फिर इंशाअल्लाह हर बंद जो शौर आएगा तो फिर सफाइया के मसले भी हल हो जाते फिर मैडिकल के भी मसले हल हो जाते फिर चोरिया चकारिया के मसले हल हो जाते जल्द मसायल बढ़ने ही तादा जल्द बंद शौर नहीं होता अगर कोई इस हवाले प्रोग्राम असी मकासद आज दे असी अज तो बाद सिलेक्शन ही होंगे इलेक्शन ही होगा वो किस राइट्स नाल होगा असी इंशाअल्लाह ताला साहबी बरादरी ने भी ताजर बरादरी ने भी यह दावत दें अज का नैक्सट इस गल दें कि अपना तुम जे इलेक्शन तरीकाकार ने जोड़े जाबता हलाक ने वो अपने सारों लिख के दौ असी साफिया का भी इजलास बुलावे ताजर का भी इजलास बुलावे जैली तंजीम का भी इजलास बुलावे कि वेखा कि दो त्रै तरीकाकार साढ़े को इलेक्शन के आए ने फिर इलेक्शन किस तरह हो सकता है किस तरीकाकार हो सकता है जोड़ा तरीकाकार सिलेक्ट होगा जोड़ा फेयर होगा सिर्फ वो इलेक्शन होगा कोई ना मनु सदारत का इलेक्शन का शौक है ना सलीम साहब ना साढ़े किसी ग्रुप को शौक नहीं है शौक सिर्फ एक ही शौक है कि किसी का राइट्स उन्होंने खान नहीं देने हैं यही शौक है अगर किसी के राइट्स बनते हैं तो उन्होंने दबाने ने बस इस अलावा सा कोई मकसद नहीं है नहीं मैं भी चाह रहा मैं तो गल कह रहा कि मैं साफिया ने प्रोग्राम दिता है अगर साफिया ने प्रोग्राम दिता है कि वन शटर प्रोग्राम होना चाहिए तुम अपना तरीकाकार लिख दौ असं इजलास के दस दें जनाब एक तरीकाकार इलेक्शन का भी आया कि इलेक्शन दार्डा बनिया ने बस शहर दार्डा बनी मिसाल के तौर पर फारा चौक ताबोर चौक एक वार्ड बन गई उस अपना इलेक्शन हो गया सुदूर चुन लिया ठीक है इस तरह दूजा ये तरीकाकार है असी नहीं दिता है लोगों ने मशवरा दिता है इस गल तो सलाह की भी आया प्रोग्राम और जैली तंजीम का भी है जोड़ा भी प्रोग्राम
फिर होगा वो मुताबिक ही जो इलेक्शन कराया जाएगा और थोड़े सलाह मशवरा किया जाएगा क्योंकि अगर असं सिलेक्शन वाले होंगे तो सू सिलेक्शन ये कबूल कर लेंगे ना ही कुछ इस तरह का इलेक्शन लगता है। ठीक है, मसले के हर एक ताजर के जिन्हें राइट्स हैं ने उन्होंने दवाने की जिम्मेदारी इंशाला मैं सब लिया जो वड्डा इजलास इंशाला इसे हफ्ते के अंदर हो जाएगा। सर तकरीबन रैस ताजर सारे शामिल ने साढ़े ना सर असी किसी तंजीम का रबता नहीं किया है इंशाला असी दावा दें रैली तंजीमों तो अलावा हर शटर है हर बंदे का आके हर जरा दुकानदार है जितना भी दुकानदार हर एक ताजर हर एक का वोट है। ठीक है, वो अपना इंशाला कास्ट करें और जैली तंजीम के जरिए कास्ट करे जैली तंजीम अगर लैके आवे या खुद डायरेक्ट वोट कास्ट कर सकते इंशाल्लाह वेदर तरीकाकार बनेगा तो मुताबिक फिर झगड़ा या जेड़ा भी तरीकाकार तुसी दे हो तुसी जेड़ी कल होई है अंजमन ताजरा सिटी जे ए होया ते तुसी तो अदम इस्तेमाल करते हो जी जी असि अदम इस्तेमाल करने जी ये साडे भाई ने सानू किसी ना इख्तलाफ नहीं एक तरीके का नहीं ना कि 10 11 साल की 21 ठहर नहीं बकायदा से शुरू करो दोस्त मेरी कॉल पे आए हो ਇਹ ਸਾਡਾ ਸ਼ਹਿਰ ਹੈ ਡਿੰਗਾ ਜੀ ਅਸੀਂ ਚਾਹੁੰਦੇ ਹਾਂ ਕਿ ਡਿੰਗੇ 'ਚ ਅਸੀਂ ਇੱਕ ਇਕੱਠੇ ਹੋ ਕੇ ਰਹੀਏ ਪਿਆਰ ਮੁਹੱਬਤਨਾ ਰਹੀਏ ਔਰ ਇਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਇੱਕ ਦੋ ਦੋ ਤਨਜ਼ੀਮਾਂ ਨੇ ਕਿ ਬਹੁਤ ਤਕਲੀਫ ਹੈ ਇਸ ਇਹਦੇ ਵਿੱਚ ਮਾਮਲਾ ਕੀ ਆਇਆ ਅਗਰ ਇੱਕ ਨੇ ਕਾਲ ਕੀਤੀ ਹੈ ਤਾਂ ਸ਼ਹਿਰ ਬੰਦ ਹੋ ਗਿਆ ਅੱਧਾ ਨਹੀਂ ਹੋਇਆ ਸਾਰੇ ਇੱਕ ਦੂਜੇ ਨੇ ਇਖਤਲਾਫ ਕਰ ਰਹੇ ਨੇ ਦੋਸਤਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਕਿਹਾ ਜੀ ਅਸੀਂ ਹਰ ਮਾਮਲੇ 'ਚ ਨਾਲ ਹਾਂ ਕਿ ਇੰਨੇ ਸਾਲਾਂ ਤੋਂ ਰਿਆਜ਼ ਭੱਟ ਸਾਹਿਬ ਜਾਂ ਅੱਜ ਨਵਾਜ਼ ਸਾਹਿਬ ਸਾਡੇ ਭਾਈ ਨੇ ਅਸੀਂ ਇਹ ਨਹੀਂ ਕਿ ਉਹਨਾਂ ਨਾਲ ਕੋਈ ਰਿਆਜ਼ ਭੱਟ ਸਾਹਿਬ ਦੇ ਪਤਾ ਕਰਨ ਵਾਲੀ ਗੱਲ ਹੈ ਕਿ ਅੱਜ ਤੋਂ 10 11 ਸਾਲ ਪਹਿਲੇ ਰਿਆਜ਼ ਭੱਟ ਸਾਹਿਬ ਆਪਣੀ ਰੈਲੀ ਤਨਜ਼ੀਮ ਇਲੈਕਟ੍ਰੋਨਿਕਸ ਦੇ ਸਦਰ ਨਹੀਂ ਬਣ ਸਕੇ ਔਰ ਉਹ 11 ਸਾਲ ਤੋਂ ਇੰਝ ਹੀ ਬਣੇ ਜਾ ਰਹੇ ਨੇ ਆਪਣੀ ਇਲੈਕਟ੍ਰੋਨਿਕਸ ਦੇ ਨਹੀਂ ਬਣ ਸਕੇ 6 ਵੋਟ ਸਨ ਟੋਟਲ 6 ਵੋਟਾਂ 'ਚੋਂ ਇੱਕ ਵੋਟ ਉਹਦਾ ਆਪਣਾ ਸੀ ਇੱਕ ਉਹਦਾ ਕਜ਼ਨ ਸੀ ਨਾਨ ਮਹਿਰੀ ਵਾਲੇ ਉਹ ਦੋ ਵੋਟ ਇੱਕ ਸਾਈਡ ਦੇ ਸਨ ਅਤੇ ਮਹਿੰਦੀ ਸਾਹਿਬ ਆਪਣਾ ਫਰਿੱਜ ਵਾਲੇ ਉਹ ਬਣ ਗਏ ਸਨ ਸਦਰ ਉੱਥੇ ਵੀ ਧਾਂਦਲੀ ਨਾਲ ਮਾਮਲਾਤ ਹੋਏ ਇਹਨਾਂ ਹੁਣ 10-11 ਸਾਲ ਹੋ ਗਏ ਨੇ ਉਹ ਧਾਂਦਲੀ ਚੱਲਦੀ ਆ ਰਹੀ ਹੈ ਫਿਰ ਇਹਨਾਂ ਨੂੰ ਸਦਰ ਕਿਸ ਤਰ੍ਹਾਂ ਬਣੇ ਕੁਝ ਦੋਸਤਾਂ ਨੇ ਇਹਨਾਂ ਦੀ ਹੈਲਪ ਕੀਤੀ ਉਹ ਕਿਸ਼ਤਾਂ ਦੇ ਟੀ ਵੀ ਇਲੈਕਟ੍ਰੋਨਿਕਸ ਦੀਆਂ ਫਰਿੱਜਾਂ ਉਹ ਟੀ ਵੀ ਕਿਸ਼ਤਾਂ ਦੇ ਦੇਣ ਵਾਲੇ ਪਠਾਨ ਸਨ ਉਹ 4-5 ਲਿਆਂਦੇ ਉਹਨਾਂ ਦਾ ਤਰਲਾ ਮਿੰਦ ਕੀਤਾ ਕਿ ਤੁਸੀਂ ਵੋਟ ਪਾਓ ਅਤੇ ਰਿਆਜ਼ ਭੱਟ ਨੂੰ ਬਣਾਉਣਾ ਸਦਰ ਉਹ ਇਸ ਤਰ੍ਹਾਂ ਕਰਕੇ ਰਿਆਜ਼ ਭੱਟ ਸਾਹਿਬ ਨੂੰ ਸਦਰ ਬਣਾਇਆ ਅਤੇ ਰਿਆਜ਼ ਭੱਟ ਸਾਹਿਬ ਉਹ ਟਾਈਮ ਭੁੱਲ ਗਏ ਉਹ ਵਕਤ ਭੁੱਲ ਗਏ ਕਿ ਸਾਡੇ ਨਾਲ ਕੌਣ ਸਨ ਕੌਣ ਦੋਸਤ ਸਨ ਅੱਜ ਸਾਡਾ ਕੋਈ ਇਖਤਲਾਫ ਨਹੀਂ ਅਸੀਂ ਅਗਰ ਅੱਜ ਹੀ ਨਵਾਜ਼ ਸਾਹਿਬ ਨੇ ਉਹ ਅੱਜ ਇਲੈਕਸ਼ਨ ਕਰਾ ਲੈਣ ਕਰਿਆਨਾ ਐਸੋਸੀਏਸ਼ਨ ਦਾ ਅਗਰ ਉਹ ਕਾਮਯਾਬ ਵੀ ਪੂਰਾ ਸ਼ਹਿਰ ਇੱਕ ਪਾਸੇ ਹੋਵੇਗਾ ਤਾਂ ਉਹਨਾਂ ਦੀਆਂ 5-7 ਦੁਕਾਨਾਂ ਰਿਆਜ਼ ਭੱਟ ਹਾਰੀ ਵਕਰੀਆਂ ਹੋਣਗੀਆਂ ਸਾਡਾ ਕੋਈ ਅਸੀਂ ਨਾ ਕੋਈ ਉਮੀਦਵਾਰ ਹਾਂ ਨਾ ਸਾਡਾ ਕੋਈ ਅਸੀਂ ਇਹ ਚਾਹੁੰਦੇ ਹਾਂ ਕਿ ਸ਼ਹਿਰ ਦੇ ਜਿੰਨੇ ਮਸਾਇਲ ਹੈ ਨੇ ਅਸੀਂ ਸਾਰੇ ਭਾਈ ਮਿਲ ਕੇ ਕਰੀਏ ਸਾਨੂੰ ਕੋਲੋਂ ਖਰਚੇ ਕਰਨੇ ਪੈਣ ਅਸੀਂ ਕਰਨੇ ਨੂੰ ਤਿਆਰ ਹਾਂ ਸਕਿਉਰਟੀ ਦੇ ਮਾਮਲਾਤ ਨੇ ਡਿੰਗੇ ਦੇ ਵਿੱਚ ਕੈਮਰੇ ਲੱਗਣ ਹਰ ਕਿਸਮ ਦੀ ਅਸੀਂ ਵੀ ਹੈਲਪ ਕਰਨ ਨੂੰ ਤਿਆਰ ਹਾਂ ਔਰ ਪੂਰਾ ਡਿੰਗੇ ਦੇ ਤਾਜਰ ਬਰਾਦਰੀ ਸਾਡਾ ਸਾਥ ਦੇਣ ਵਾਸਤੇ ਤਿਆਰ ਹੈ ਸਾਡਾ ਇਨਸ਼ਾਲਾ ਕੋਈ ਐਸੀ ਗੱਲ ਨਹੀਂ ਕਿ ਅਸੀਂ ਕਿਸੇ ਦਾ ਨਾਲ ਕੋਈ ਜਾਤੀ ਕਰਨੇ ਆ ਪਿਆ ਅਸੀਂ ਕਹਿੰਦੇ ਹਾਂ ਕਿ ਦੇਖੋ ਇਹ ਹੁਣ ਹੋਇਆ ਵੋਟਿੰਗ ਹੋਈ ਹੈ ਸਿਲੈਕਸ਼ਨ ਹੋਈ ਹੈ ਇਹਦੇ 'ਚ ਨਾ ਕੋਈ ਇਲੈਕਸ਼ਨ ਕੀਤਾ ਗਿਆ ਨਾ ਕੰਪੇਨ ਚਲਾਈ ਗਈ ਹੈ ਨਾ ਕਿਸੇ ਨੂੰ ਕਿਹਾ ਗਿਆ ਦੋ ਚਾਰ ਬੰਦੇ ਨੇ ਇੱਕ ਵਾਰੀ 100 ਬੰਦੇ ਨੂੰ ਖਾਣਾ ਖਿਲਾਇਆ ਨੇ ਉਹਦੇ 'ਚ ਚੰਦ ਬੰਦੇ ਸਨ ਮਖਸੂਸ ਉਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਐਸਾ ਕਰੋ ਕਿ ਇਹ ਗੱਲ ਕਰਨੀ ਹੈ ਜੀ ਫਲਾਨੀ ਚੋਰੀ ਵੀ ਨਹੀਂ ਪੀ ਗਈ ਹੈ ਫਲਾਨੀ ਨੂੰ ਪੀ ਗਈ ਹੈ ਹਾਲਾਂਕਿ ਇਹ ਤਾਂ ਉਹਨਾਂ ਦਾ ਹੱਕ ਸੀ ਉਹਨਾਂ ਨੇ ਚੱਲਣਾ ਸੀ ਔਰ ਬਗੈਰ ਕਿਸੇ ਗੱਲ ਤੋਂ ਬਗੈਰ ਕਿਸੇ ਮਾਮਲਾਤ ਤੋਂ ਇਹ ਫਿਰ ਇਹਨਾਂ ਨੇ ਹੁਣ ਫਿਰ 3 ਸਾਲ ਦੀ ਸਿਲੈਕਸ਼ਨ ਕਰ ਲਈ ਸਰ ਇਸ ਤਰ੍ਹਾਂ ਨਹੀਂ ਹੋਣਾ ਬਈ ਇਹ ਇਸ ਤਰੀਕੇ ਕਾਰ ਨਹੀਂ ਸਭ ਨੇ ਹੱਕ ਨੇ ਹਕੂਕ ਨੇ ਔਰ ਸਾਡੀ ਕੋਸ਼ਿਸ਼ ਇਹ ਅਸੀਂ ਚਾਹੁੰਦੇ ਹਾਂ ਸ਼ੇਂਦੂ ਵੀ ਸਾਡੇ ਨਾਲ ਖਲੋਤੇ ਹੈ ਇਨਸ਼ਾਲਾ ਇਨਸ਼ਾਲਾ ਅੱਲਾਹ ਦੇ ਫਜ਼ਲੋ ਕਰਮ ਨਾਲ ਅਸੀਂ ਚਾਹੁੰਦੇ ਕਿ ਉਹ ਵੀ ਇਹ ਵੀ ਅਸੀਂ ਸਾਰੇ ਮਿਲ ਕੇ ਇੱਕ ਅੰਜਮਨ ਤਾਜਰਾ ਬਣਾਈਏ ਔਰ ਸਾਡੀ ਇੱਜ਼ਤ ਹੋਵੇ ਹਰ ਪਲੇਟਫਾਰਮ 'ਤੇ ਸਾਡੇ ਕੰਮ ਹੋਵਨ ਔਰ ਕੋਈ ਮਸਾਇਲ ਹੋਵਨ
ਉਹ ਹੱਲ ਹੋਣ ਸਾਡੇ। ਅਗਰ ਅਸੀਂ ਐਸਾ ਲੜਦੇ ਰਹੇ, ਸਾਡਾ ਸ਼ਹਿਰ ਅਸੀਂ ਇੱਥੇ ਪੈਦਾ ਹੋਏ ਹਾਂ, ਅਸੀਂ ਇੱਥੇ ਨਹੀਂ ਚਾਹੁੰਦੇ ਕੋਈ ਇਖਤਲਾਫ ਹੋਵੇ, ਕੋਈ ਲੜਾਈ ਝਗੜੇ ਹੋਣ, ਅਸੀਂ ਸਾਰੇ ਮਿਲ ਕੇ ਮਾਮਲਾਤ ਕਰੀਏ। ਲਿਹਾਜ਼ਾ ਇਹ ਸਾਡੀ ਰਿਕੁਐਸਟ ਹੈ ਸਾਰੇ ਦੋਸਤਾਂ ਅੱਗੇ, ਇਨਸ਼ਾਅੱਲਾ ਸਾਡੇ ਨਾਲ ਤਨਜ਼ੀਮਾਂ, ਅਸੀਂ ਇਨਸ਼ਾਅੱਲਾ ਐਸੇ ਹਫ਼ਤੇ ਸਾਰੇ ਦੋਸਤ ਸਾਡੇ ਨਾਲ ਇਕੱਠੇ ਹੋ ਰਹੇ ਨੇ ਔਰ ਸਾਡੇ ਨਾਲ ਕਰ ਰਹੇ ਨੇ, ਇਹ ਮੀਟਿੰਗ ਕਰ ਰਹੇ ਹਾਂ ਅਸੀਂ। ਅਗਰ ਤਨਜ਼ੀਮਾਂ ਦੇ ਬੰਦੇ ਹੋਣ ਨਹੀਂ, ਸ਼ਹੀਦ ਗਰੁੱਪ ਨੇ ਸਾਡੇ ਨਾਲ ਕਿਹਾ ਵੇ ਕਿ ਅਸੀਂ ਤੁਹਾਡੇ ਨਾਲ, ਸ਼ਹਿਰ ਦੇ ਦੋਸਤਾਂ ਦੇ ਨਾਲ ਕਿਹਾ, ਅਸੀਂ ਇਨਸ਼ਾਅੱਲਾ ਅਗਰ ਹਰ ਰੋਡ ਦੇ ਉੱਤੇ ਮਸਾਂ ਕਿਸਾ ਬੋਰਡ ਚੌਂਕ ਤੋਂ ਲੈ ਕੇ ਫੁਹਾਰਾ ਚੌਂਕ ਏ, ਬੋਰਡ ਚੌਂਕ ਤੋਂ ਲੈ ਕੇ ਕੋਲੀਆਂ ਰੋਡ ਏ, ਥਾਣਾ ਰੋਡ ਏ, ਇੱਕ ਇੱਕ ਰੋਡ ਦਾ ਅਗਰ ਇਹਨਾਂ ਨੇ ਦੋਸਤਾਂ ਨੇ ਸਲਾਹ ਮਸ਼ਵਰਾ ਦਿੱਤਾ ਕਿ ਅਗਰ ਇੱਕ ਇੱਕ ਰੋਡ ਦਾ ਸਦਰ ਔਰ ਜਨਰਲ ਸੈਕਟਰੀ ਬਣੇ, ਉਸ ਦਾ ਵੈਲਕਮ ਕਰਾਂਗੇ। ਅਗਰ ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਅੱਗੇ ਜਾਲੀ ਤਨਜ਼ੀਮਾਂ ਨੇ ਅਲੈਦਾ ਲੈਦਾ, ਉਸ ਤਰ੍ਹਾਂ ਅਗਰ ਇਹਨਾਂ ਨੇ ਕਿਹਾ ਤਾਂ ਇਨਸ਼ਾਅੱਲਾ ਅਸੀਂ ਉਸ ਤਰ੍ਹਾਂ ਵੋਟਿੰਗ ਕਰਾਂਗੇ ਔਰ ਸਹੀ ਲੀਗਲ ਤਰੀਕੇ ਨਾਲ ਇਲੈਕਟ ਹੋ ਕੇ ਉਹ ਸਦਰ ਔਰ ਜਨਰਲ ਸੈਕਟਰੀ ਆਉਣਗੇ ਔਰ ਉਹ ਮਿਲ ਕੇ ਉਹਦੇ ਮੁਤਾਬਕ ਹੋ ਗਿਆ। ਇਸ ਤਰ੍ਹਾਂ ਨਹੀਂ ਕਿ ਤੁਸੀਂ ਅਗਰ ਇਖਤਲਾਫ ਹੈ, ਦੋ ਇੱਕ ਜਾਲੀ ਤਨਜ਼ੀਮ ਨਹੀਂ ਇਕੱਠੀ ਹੋ ਰਹੀ, ਮਤਲਬ ਕਰਿਆਨਾ ਐਸੋਸੀਏਸ਼ਨ ਜਾਂ ਕੋਈ ਕੱਪੜੇ ਵਾਲੇ ਨੇ, ਉਹ ਇੱਕ ਦੋ ਸਦਰ ਬਣਾ ਲੈਂਦੇ ਨੇ, ਅਗਰ ਉਹ ਦੋ ਸਦਰ ਬਣਾਉਂਦੇ ਨੇ ਉਹਨਾਂ ਦਾ ਵੋਟ ਕਾਸਟ ਨਹੀਂ ਹੋਏਗਾ। ਜਿਹੜੀ ਤਨਜ਼ੀਮ ਇੱਕ ਸਦਰ ਜਨਰਲ ਸੈਕਟਰੀ ਬਣਾ ਕੇ ਆਏਗੀ, ਸਿਰਫ ਉਹਦਾ ਵੋਟ ਕਾਸਟ ਹੋਏਗਾ, ਉਹਨੂੰ ਅਸੀਂ ਰਿਫਿਊਜ਼ ਕਰਾਂਗੇ, ਰਿਜੈਕਟ ਕਰਾਂਗੇ, ਉਹਦਾ ਵੋਟ ਨਹੀਂ। ਔਰ ਇਨਸ਼ਾਅੱਲਾ ਜੋ ਹੱਕਦਾਰ ਹੋਏਗਾ ਉਹਨੂੰ ਹੱਕ ਮਿਲੇਗਾ ਔਰ ਸਾਰੇ ਆਵਣ। ਅਤੇ ਸਾਨੂੰ ਤਾਂ ਇਹ ਨਹੀਂ ਲੱਗਦਾ ਰਿਆਜ਼ ਬਾਟ ਸਾਹਿਬ ਜਿਹੜੇ ਨੇ ਜਾਂ ਨਵਾਜ਼ ਸ਼ਰੀਫ ਆ ਲਾਈਫ ਟਾਈਮ ਦਾ ਠੇਕਾ ਲੈ ਕੇ ਆਏ ਨੇ ਜਾਂ ਜ਼ਰਦਾਰੀ ਸਾਹਿਬ ਆ, ਇਸ ਤਰ੍ਹਾਂ ਨਹੀਂ ਹੋਣਾ ਜੀ। ਇਨਸ਼ਾਅੱਲਾ ਵੀ ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਸਾਰੇ ਦੋਸਤਾਂ ਨੂੰ ਕੋਆਪਰੇਟ ਕਰੀਏ ਔਰ ਉਹਨਾਂ ਨੂੰ ਇਨਸ਼ਾਅੱਲਾ ਉਹਨਾਂ ਨਾਲ ਤਾਉਣ ਕਰਾਂਗੇ ਹਰ ਕਿਸਮ ਦਾ। ਔਰ ਇਹ ਹੀ ਸਾਡੀ ਇਸ ਗੱਲੇ ਅਸੀਂ ਸਾਰੇ ਜੀ ਅੱਜ ਇਕੱਠੇ ਹੋਏ ਹਾਂ ਅਤੇ ਇਨਸ਼ਾਅੱਲਾ ਇਸ ਤੋਂ ਅੱਗੇ ਸਾਡੀ ਮੁਸ਼ਾਵਰਤ ਹੈ, ਇਸੇ ਹਫ਼ਤੇ ਅਸੀਂ ਦੋ ਚਾਰ ਮੀਟਿੰਗਾਂ ਕਰਕੇ ਕੋਈ ਨਾ ਕੋਈ ਲਾਹੇ ਅਮਲ ਕਰਾਂਗੇ ਔਰ ਇਹਦੇ 'ਚ ਬਕਾਇਦਾ ਇਲੈਕਸ਼ਨ ਦਾ ਟਾਈਮ ਉਹ ਸ਼ਡਿਊਲ ਸਾਰੀ ਕੰਪੇਨ ਆਪਣੀ ਆਪਣੀ ਕਰਕੇ ਮਹੀਨੇ ਦਾ ਟਾਈਮ ਦੇ ਕੇ ਦੋ ਮਹੀਨੇ ਦਾ ਸਾਰੀਆਂ ਜ਼ਹਿਰੀ ਤਨਜ਼ੀਮਾਂ ਬਣਨਗੀਆਂ ਔਰ ਉਸ ਤੋਂ ਬਾਅਦ ਵੋਟਿੰਗ ਹੋਵੇਗੀ ਜੀ। ਤੇ ਸਾਰੇ ਦੋਸਤਾਂ ਦਾ ਸ਼ੁਕਰੀਆ ਜੀ, ਮਿਹਰਬਾਨੀ। ਸਾਹਿਬ ਇੱਕ ਸਵਾਲ ਕਰਨਾ ਜੀ, ਕਿ ਗੁਜ਼ਸ਼ਤਾ 10 ਸਾਲਾਂ ਦੇ ਵਿੱਚ ਜਿੰਨੀਆਂ ਵੀ ਦਿੱਲੀ ਤਨਜ਼ੀਮਾਂ ਨੇ, 40-42 ਤਨਜ਼ੀਮਾਂ ਹੈ ਜੀ ਜੀ, ਉਹਨਾਂ ਨੂੰ ਤਕਸੀਮ ਕਰਨੇ ਵਿੱਚ ਜਿਹੜੇ ਦੋ ਮਰਦ ਵੀ ਹੈਗੇ ਨੇ ਤਾਜਰਾਂ ਨੇ, ਇਹਨਾਂ ਦਾ ਆਪਣਾ ਹੀ ਕਿਰਦਾਰ ਆਇਆ, ਕਿਉਂਕਿ ਅਸਲ ਵਿੱਚ ਇੱਕ ਤਨਜ਼ੀਮ ਵੈਸੇ ਤਾਂ ਮੇਰੇ ਵੱਲ ਆ ਜਾਏ, ਦੂਜਾ ਦੂਜਾ ਆ ਜਾਏ, ਉਹ 5 ਕਰੋੜ ਹੁੰਦੀ ਹੁੰਦੀ ਔਰ ਉਸ ਦੇ ਵਿੱਚ ਪ੍ਰੋਪਰਲੀ 10 ਸਾਲ ਤੱਕ ਇਹ ਕੁਝ ਚੱਲਦਾ ਰਿਹਾ। ਹੁਣ ਅਗਰ ਕੋਈ ਇੱਕ ਗਰੁੱਪ ਤੁਹਾਡੇ ਨਾਲ ਚੱਲਦਾ ਪਿਆ, ਦੂਸਰਾ ਜਿਹੜਾ ਵੀ ਤੁਹਾਡੇ ਨਾਲ ਨਹੀਂ ਚੱਲਦਾ ਪਿਆ, ਤਾਂ ਕਿਸ ਤਰ੍ਹਾਂ ਮੁਮਕਿਨ ਹੋਏਗਾ ਕਿ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਮੁਫਾਦ ਜਾਂ ਕੋਈ ਮਤਲਬ ਸ਼ਾਮਿਲ ਨਹੀਂ ਹੋਇਆ ਔਰ ਤਾਜਰਾਂ ਦੇ ਇਤਾਦ ਦੀ ਬਜਾਏ ਫਿਰ ਤਕਸੀਮ ਨਹੀਂ ਹੋਇਆ? ਇਨਸ਼ਾਅੱਲਾ ਜੀ, ਤੁਸੀਂ ਇਹ ਬਹੁਤ ਬਹੁਤ ਅੱਛੀ ਗੱਲ ਕੀਤੀ ਹੈ। ਅਸੀਂ ਅੱਲਾ ਦੇ ਫਜ਼ਲ ਕਰਮ ਨਾਲ ਜੀ ਜਿਹੜੀ ਰਿਆਜ਼ ਪਾਠ ਦੀ ਕਬੀਨਾ ਨਾ ਜੀ, ਇਨਸ਼ਾਅੱਲਾ ਉਹ ਵੀ ਸਾਡੇ ਨਾਲ ਸਾਡੇ ਕਦਮ ਨਾਲ ਕਦਮ ਲਾਏਗੀ, ਸਾਡੇ ਦਸਤੇ ਬਾਜ਼ੂ ਬਣੇਗੀ, ਉਹ ਵੀ ਬਿਲਕੁਲ ਸਾਡੇ ਨਾਲ ਖਲਾਉਣਗੇ। ਸਾਡਾ ਕੋਈ ਦੋ ਨੰਬਰੀ ਵਾਲਾ ਕੰਮ ਨਹੀਂ, ਅਸੀਂ ਬਠਿੰਗੇ ਦੀ ਮੁਹੱਬਤ ਵਾਸਤੇ ਕਰ ਰਹੇ ਹਾਂ। ਇਨਸ਼ਾਅੱਲਾ ਉਹਨਾਂ ਦੇ ਵੀ ਬੰਦੇ ਸਾਡੇ ਨਾਲ ਖੜੇ ਹੋਣਗੇ, ਦੂਸਰੇ ਵੀ, ਔਰ ਸਾਰਾ ਸ਼ਹਿਰ ਇੱਕ ਹੋ ਜਾਏਗਾ। ਅਸੀਂ ਚਾਹੁੰਦੇ ਕਿ ਇੱਕ ਹੋ ਕੇ ਚੱਲੀਏ, ਸਾਡੀ ਵੀ ਇੱਜ਼ਤ ਹੋਵੇ, ਸਾਡਾ ਵੀ ਇੱਕ ਮੁਕਾਮ ਹੋਵੇ, ਭਾਈ ਜਗ੍ਹਾ ਜਗ੍ਹਾ ਅਸੀਂ ਬੇਇੱਜ਼ਤ ਨਾ ਹੋਈਏ। ਭਾਈ 2-3 ਐਸੇ ਪ੍ਰੋਗਰਾਮ ਆਏ ਨੇ ਜਿਹਦੇ 'ਚ 10 ਦੁਕਾਨਾਂ ਬੰਦ ਹੋ ਰਹੀਆਂ ਨੇ, 10 ਖੁੱਲੀਆਂ ਨੇ, 10 ਬੰਦ ਹੋ ਰਹੀਆਂ, ਧੱਕੇ ਨਾਲ ਬੰਦ ਕਰਾਈ ਜਾ ਰਹੇ ਨੇ। ਯਾਰ ਮੇਰੀ ਇੱਕ ਕਹਿ ਰਿਹਾ ਮੇਰੀ ਬੇਇੱਜ਼ਤੀ ਹੋ ਰਹੀ ਹੈ, ਇੱਕ ਦੂਜਾ ਕਹਿੰਦਾ ਮੇਰੀ ਬੇਇੱਜ਼ਤੀ ਹੋ ਰਹੀ ਹੈ, ਤੂੰ ਖੋਲ, ਇਸ ਤਰ੍ਹਾਂ ਨਹੀਂ ਹੈ। ਇਨਸ਼ਾਅੱਲਾ ਇਨਸ਼ਾਅੱਲਾ ਨਵੀਦ ਸਾਹਿਬ ਅੱਲਾ ਤਾਲਾ ਇੱਜ਼ਤ ਦੇ ਦਾ, ਸਾਰੇ ਇੱਕ ਹੋ ਜਾਵਾਂਗੇ ਅਸੀਂ, ਇੱਕ ਮੋਟੀ ਦੀ ਇੱਕ ਇਨਸ਼ਾਅੱਲਾ ਤਾਕਤ ਬਣਾਂਗੇ ਜੀ, ਕੋਈ ਮੁਸ਼ਕਲ ਨਹੀਂ ਹੈ ਜੀ। ਚਾਹੇ ਮੁਮਕਿਨ ਹੈ ਕਿ ਪਹਿਲੇ ਤੁਸੀਂ ਰੈਲੀ ਤਨਜ਼ੀਮਾਂ ਦੇ ਇਤਿਹਾਸ ਵਾਸਤੇ ਤੁਸੀਂ ਕੋਸ਼ਿਸ਼ ਕਰ ਲਵੋ ਕਿ ਪਹਿਲੇ ਰੈਲੀ ਤਨਜ਼ੀਮਾਂ ਸਾਰੀਆਂ ਇੱਕ ਜਗ੍ਹਾ ਦੇ ਇਕੱਠੇ ਕਰ ਲਓ, ਉਹਨਾਂ ਦੇ ਜਿਹੜੇ ਆਪਸੀ ਟੋਟੇ ਹੋਏ ਨੇ ਖਤਮ ਹੋ ਜਾਣ, ਚਾਹੇ ਮੁਮਕਿਨ ਹੈ ਜੀ? ਇਨਸ਼ਾਅੱਲਾ ਕੋਈ ਕੰਮ ਐਸਾ ਨਹੀਂ ਹੈ ਜੀ, ਹਰ ਕੰਮ ਮੁਮਕਿਨ ਹੈ ਜੀ। ਅੱਲਾ ਦਾ ਫਜ਼ਲ ਕਰਮ ਨਾਲ ਇਨਸਾਨ ਨੇਕ ਨੀਤੀ ਨਾਲ ਕੋਸ਼ਿਸ਼ ਕਰੇ, ਬੇਮਾਨੀ ਨਾਲ ਦਿਲ ਵੀ ਰੱਖੇ, ਠੀਕ ਹੈ ਜੀ। ਸਾਨੂੰ ਤਾਂ ਫੋਟੋ ਸੈਸ਼ਨ ਦਾ ਕੋਈ ਸ਼ੌਕ ਨਹੀਂ, ਠੀਕ ਹੈ ਜੀ। ਡਿਵਾਈਡ ਵੀ ਹੈ, ਦੋ ਵੀ ਹੈ ਨੇ, ਤੇ ਮੈਂ ਕੰਮ ਵੀ ਕਰਦਾ ਰਿਹਾ, ਉਹ ਵੀ ਉਹ ਸਿਲੈਕਟਿਡ ਹੀ ਨੇ, ਠੀਕ ਹੈ। ਇਨਸ਼ਾਅੱਲਾ ਜੇ ਜ਼ੈਲੀ ਤਨਜ਼ੀਮਾਤ ਕੰਮ ਹੋਇਆ ਨਾ, ਤੇ ਮਿਸਾਲ ਦੇ ਤੌਰ ਤੇ ਅਗਰ ਸ਼ੂਜ਼ ਦੀ ਤਨਜ਼ੀਮਾਤ ਹੈ, ਮਿਸਾਲ ਹੀ ਦੇ ਰਿਹਾ, ਠੀਕ ਹੈ, ਅਗਰ ਅਸੀਂ ਉਹ ਸਰਵੇ ਕਰਾਵਾਂਗੇ ਕਿ ਸ਼ੂਜ਼ ਦੀਆਂ ਦੁਕਾਨਾਂ ਹੈਂਡ ਕੀਤੀਆਂ ਨੇ, ਅਗਰ 100 ਨੇ ਤੇ 100 ਦਾ ਇਜਲਾਸ ਹੋਵੇਗਾ, ਉਹ 100 ਵਿੱਚ ਜਿਹਨੂੰ ਵੀ 51% ਅਕਸਰੀਅਤ ਲੱਭੇ ਦੀ ਨਾ, ਉਹ ਹੀ ਸਦਰ ਗਿਣਿਆ ਜਾਏਗਾ, ਦੂਸਰਾ ਵੀ ਗਿਣਿਆ ਜਾਏਗਾ, ਠੀਕ ਹੈ ਜੀ। ਸਾਰੀ ਗੁਜ਼ਾਰਿਸ਼ ਇਹ ਵੇਖ ਕੇ ਪਹਿਲੇ ਇਨਸ਼ਾਅੱਲਾ
ਇੱਕ ਹਫ਼ਤੇ ਦੇ ਅੰਦਰ ਜਿਹੜਾ ਤੁਹਾਨੂੰ ਅੱਜ ਦਾ ਪ੍ਰੋਗਰਾਮ ਦਿੱਤਾ ਨਾ ਜੀ, ਇੱਕ ਹਫ਼ਤੇ ਦੇ ਅੰਦਰ ਆਸ਼ਾ ਦੀ ਇਨਸ਼ਾਅੱਲਾ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਵੀ ਹੋ ਰਿਹਾ ਕਿ ਸਾਡਾ ਪੈਗਾਮ ਬਾਅਦ ਜਿਹੜਾ ਖਮੋਸ਼ ਇਤਨਾ ਵੀ ਰਵੇ ਕਿ ਦਬਿਆ ਜਾਏ, ਅਸੀਂ ਪੈਗਾਮ ਦੇ ਰਹੇ ਇਨਸ਼ਾਅੱਲਾ ਸਵੇਰੇ ਹਾਲ ਚਾਲ ਤੁਹਾਨੂੰ ਨਜ਼ਰ ਆਵੇ। ਸ਼ਹੀਦ ਗਰੁੱਪ ਔਰ ਅਨਿਮਲ ਤਫਜ਼ਾ ਤਾਜਰਾਂ ਦੇ ਐਕਟਿਵ ਗਰੁੱਪ, ਇਨਸ਼ਾਅੱਲਾ ਉਹ ਸਾਡੇ ਵਿੱਚ ਜਾਵਣ, ਜਿਹੜੇ ਉਹ ਗਰੁੱਪ ਜਿਹੜੇ ਨੇ ਇਨਸ਼ਾਅੱਲਾ ਸਾਡੇ ਚ ਜ਼ਮ ਹੋ ਜਾਣਦੇ, ਸਾਡੇ ਵਿੱਚ ਜਾਵਣ, ਇਸ ਤਰ੍ਹਾਂ ਵੀ ਹੋ ਜਾ ਕਿ ਅਸੀਂ ਤੀਜੀ ਤਨਜ਼ੀਮ ਬਣਾਵਾਂਗੇ ਉਹ ਜ਼ਮ ਹੋ ਜਾਵੇ ਜਨਾਬ। ਇਸ ਤਰ੍ਹਾਂ ਦੱਸਣਾ ਬਈ ਜਿਹੜਾ ਨਾ ਦੋ ਤਨਜ਼ੀਮਾਂ ਦੇ ਜਿਹੜੇ ਬਾਸਰ ਆਦਮੀ ਹੈ, ਦੋਵਾਂ ਗਰੁੱਪਾਂ ਨਾਲ ਹੀ ਜ਼ਿਆਦਾ ਮੇਰਾ ਤਲਕ ਸੀ। ਅਗਰ ਇੱਕ ਬੰਦਾ ਬਗੈਰ ਵੋਟਾਂ ਨੂੰ ਹਾਰੇ ਆ 11 ਸਾਲ ਕਰ ਸਕਦਾ, ਅਸੀਂ ਤਾਂ ਹੁਣ ਸ਼ੁਰੂ ਹੋਣਗੇ ਜੀ। ਫੋਟੋ ਸੈਸ਼ਨ ਦਾ ਸ਼ੌਕ ਕੋਈ ਹੈ ਸਾਡੇ ਭਾਈਆਂ ਨੂੰ, ਜਿਨ੍ਹਾਂ ਨੇ ਆਏ ਉਹ ਚੱਲਦੇ ਰਹਿਣ, ਪਰ ਅਸੀਂ ਇੱਕ ਹੀ ਚਾਹੁੰਦੇ ਹਾਂ ਕਿ ਸਭ ਨੂੰ ਆਕੋ ਹੁਕ ਮਾਮਲਾਤ ਸਹੀ ਬਰਾਬਰ ਮਿਲਣ, ਜ਼ਿਆਦਤੀ ਨਾ ਕਿਸੇ ਨਾ ਹੋਵੇ। ਤੁਹਾਡਾ ਮੇਨ ਇਹ ਕਿ ਜਿਹੜੇ ਬੰਦੇ ਦੋ ਦੋ ਚਾਰ ਚਾਰ ਪੰਜ ਪੰਜ ਵਾਰੀ ਮੁਸੱਲਤ ਹੁੰਦੇ ਨੇ ਜਾਂ ਮੁੰਤਖਬ ਹੁੰਦੇ ਨੇ ਜਿਸ ਤਰ੍ਹਾਂ ਦਾ ਉਹਨਾਂ ਦਾ ਹੈ, ਉਹ ਨਾ ਹੋਵਣ, ਬਕਾਇਦਾ ਵੋਟਿੰਗ ਹੋਵੇ, ਇਲੈਕਸ਼ਨ ਹੋਵੇ, ਉਹਨਾਂ ਦਾ ਪ੍ਰੋਸੈਸ ਹੋਵੇ। ਰਿਆਜ਼ ਸਾਹਿਬ ਵੀ ਹੋਵਣ ਜੀ, ਮੈਂ ਕਹਿੰਦਾ ਵੀ ਉਹ ਵੀ ਆਉਣ ਇਲੈਕਟ ਹੋ ਗਿਆ ਜੀ, ਨਵਾਜ਼ ਸਾਹਿਬ ਵੀ ਆਉਣ ਇਲੈਕਟ ਹੋ ਗਿਆ, ਉਹਨਾਂ ਇਲੈਕਟ ਹੋ ਗਿਆ ਨਾ, ਇੰਜ ਨਾ ਹੋਵੇ ਚੋਰ ਰਸਤੇ ਦੇ ਨਾਲ ਆਉਂਦੇ ਜੀ। ਨਹੀਂ ਤੇ ਤੁਸੀਂ ਇਖਤਲਾਫ ਰਾਏ ਇਸ ਤਰ੍ਹਾਂ ਕਰਦੇ ਕਿ ਬਿਆਏ ਬਕਾਇਦਾ ਪੋਲਿੰਗ ਹੋਵੇ, ਨਹੀਂ ਤੁਸੀਂ ਇਸ ਗਾਦਾ ਆਪਣੇ ਆਪਣੀ ਜ਼ਾਲੀ ਤਨਜ਼ੀਮਾਂ ਹੀ ਸਦਰ ਬਣ ਗਿਆ ਹੋਣਾ ਜੀ। ਨਹੀਂ ਤੁਸੀਂ ਇਸ ਤਰ੍ਹਾਂ ਇਖਤਲਾਫ ਰਾਏ ਕਰਨ ਦੀ ਬਜਾਏ ਤੁਸੀਂ ਉਹਨਾਂ ਤਨਜ਼ੀਮਾਂ ਦੇ ਜਿਹੜੇ ਐਨੇ ਮੇਨ ਬੰਦਿਆਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਇਸ ਗੱਲ ਦੀ ਮੋਟੀਵੇਸ਼ਨ ਕਿਉਂ ਨਹੀਂ ਦਿੱਤੀ ਕਿ ਜਨਾਬ ਜਿਹੜਾ ਤਰੀਕਾ ਕਰ ਤੁਸੀਂ ਕਰ ਰਹੇ ਹੋ ਅਸੀਂ ਇਹ ਨਾ ਕਰੀਏ, ਬਲਕਿ ਉਹਦੇ ਮੁਤਾਬਕ ਐਵੇਂ ਕਿ ਅਸੀਂ ਬਹਿ ਕੇ ਸਾਰੇ ਜਿਹੜੇ ਨੇ ਇੱਕ ਤਰੀਕਾ ਕਰ ਬਣਾਈਏ ਔਰ ਉਹਦੇ 'ਚ ਵੋਟਿੰਗ ਦੇ ਜ਼ਰੀਏ ਬੰਦਾ ਮੁਤਖਬ ਕਰੀਏ ਕਿ ਜ਼ਿਆਦਾ ਬਿਹਤਰ ਹੈ ਇਹ ਤਰੀਕਾ। ਪਾਕਿਸਤਾਨ ਦੇ ਵਿੱਚ ਸਾਡਾ ਕਲਚਰ ਹੈ, ਕਲਚਰ ਇਸ ਚੀਜ਼ ਦਾ ਕਿ ਅਸੀਂ ਜਿਹੜੀ ਚੀਜ਼ ਦੂਸਰੇ ਕੋਲ ਹੋਵੇ ਨਾ, ਮਿਸਾਲ ਤੌਰ ਤੇ ਸਰਦਾਰ ਕਿਸੇ ਰੱਖ ਅਸੀਂ ਆਉਂਦੇ ਹਾਂ ਬੜਾ ਬੰਦਾ ਗਲਤ ਹੈ, ਇਹ ਜਨਾਬ ਸਲੈਕਟ ਹੋ ਕੇ ਆਇਆ, ਇਸ ਤਰ੍ਹਾਂ ਹੋ ਕੇ ਆਇਆ, ਯੇ ਹੋ ਕੇ ਆਇਆ, ਵੋ ਹੋ ਕੇ ਆਇਆ, ਚੋਰ ਦਰਵਾਜ਼ੇ ਤੋਂ ਲੰਘ ਕੇ ਆਇਆ। ਲੇਕਿਨ ਜਿਸਦੇ ਖੁਦ ਬਣਾ ਦਿੱਤਾ ਜਾਂਦਾ ਨਾ ਤੇ ਉਹ ਵੀ ਉਹ ਚੋਰ ਤਰੀਕੇ ਚੋਰ ਦਰਵਾਜ਼ੇ ਇਸਤੇਮਾਲ ਕਰਨਾ ਸ਼ੁਰੂ ਕਰ ਦਿੰਦਾ ਹੈ, ਇਹ ਸਾਡੇ ਕਲਚਰ ਬਣ ਚੁੱਕਿਆ। ਅਸੀਂ ਇਹ ਗਾਈ ਪ੍ਰੋਗਰਾਮ ਦਿੰਦੇ ਹਾਂ ਕਿ ਆਪਣੇ ਜ਼ਮੀਰ ਦੇ ਮੁਤਾਬਕ ਸੋਚੋ, ਜਿਹੜਾ ਤੁਸੀਂ ਦੂਸਰਿਆਂ ਨੂੰ ਗਲਤ ਕਹਿੰਦੇ ਹੋ, ਜਿਹਦੇ ਤੁਲਸੀ ਬਹਿ ਗਏ ਤੁਹਾਨੂੰ ਕੀ ਹੋ ਗਿਆ, ਤੁਸੀਂ ਵੀ ਉਹ ਚੋਰ ਦਰਵਾਜ਼ੇ ਸ਼ੁਰੂ ਕਰ ਦਿੱਤੇ ਨੇ, ਦੇਖੇ ਦੋ ਤਰੀਕਾ ਕਰ। ਮੈਂ ਹਲਫਾ ਦੇ ਕਹਿੰਦਾ ਪਿਆ ਗੱਲ, ਠੀਕ ਹੈ ਸਾਡੇ ਵਿੱਚੋਂ ਠੀਕ ਹੈ, ਕੋਈ ਬੰਦਾ ਸਾ ਉਮੀਦਵਾਰ ਨਹੀਂ ਹੋ ਰਿਹਾ, ਲੇਕਿਨ ਤਰੀਕਾਕਾਰ ਉਹ ਜ਼ਰੂਰ ਦੇ ਕੇ ਜਾਵਾਂ ਇਨਸ਼ਾਅੱਲਾ, ਉਹ ਕਰਕੇ ਜਾਣ ਦੇ, ਇਹ ਢਿੱਲਾਪਾ ਨਹੀਂ ਚੱਲਿਆ, ਇਸ ਤਰ੍ਹਾਂ ਦਾ ਨਹੀਂ ਹੋ ਰਿਹਾ ਕਿ ਉਹਦਾ ਬੋੜਾ ਜ਼ੋਰ ਲਾਇਆ, ਇਨਸ਼ਾਅੱਲਾ ਜ਼ੋਰ ਲੱਗੇ ਤਾਂ ਫੁੱਲ ਲੱਗੇਗਾ, ਇਹ ਤਰੀਕਾਕਾਰ ਤੈਅ ਕਰਕੇ ਜਾਣ ਛੱਡਾਂ ਦੇ, ਇਸ ਤੋਂ ਇਲਾਵਾ ਨਹੀਂ ਛੱਡ ਲਏ। ਨੀਮ ਸਾਹਿਬ ਤੁਸੀਂ ਕਿਹਾ ਅੱਗੇ ਕਿ ਸਾਨੂੰ ਉਹਨਾਂ ਦਾ ਕੋਈ ਇਖਤਲਾਫ਼ ਨਹੀਂ, ਅਸੀਂ ਸ਼ਹਿਰ ਦੀ ਭਲਾਈ ਵਾਸਤੇ ਇੱਕ ਤਨਜ਼ੀਮ ਚਾਹੁੰਦੇ ਹਾਂ,
ਤੁਸੀਂ ਬਜਾਏ ਅੱਜ ਇੱਕ ਇਨਕਲਾਬ ਸਾਹਮਣੇ ਆਏ ਤੁਸੀਂ ਤੀਸਰਾ ਸਲੇਟ ਫਾਰਮ ਨਹੀਂ ਤੀਸਰਾ ਮੇਰੀ ਗੱਲ ਸੁਣੋ ਤੁਸੀਂ ਉਹਨਾਂ ਜਿਹੜੀਆਂ ਦੋ ਤਨਜ਼ੀਮਾਂ ਨੇ ਮਰਕ ਦੀ ਤੁਸੀਂ ਉਹਨਾਂ ਦੋਵਾਂ ਨੂੰ ਕਿਉਂ ਨਹੀਂ ਇੱਕ ਕਰਦੇ ਜੇ ਅਗਰ ਤੁਸੀਂ ਹੋਰ ਅਮਨ ਨਹੀਂ ਚਾਹੁੰਦੇ ਉਹ ਦੂਸਰਾ ਸਵਾਲ ਮੇਰਾ ਇਹ ਵੇ ਕਿ 11 ਸਾਲ ਹੋ ਗਏ ਉਹਨਾਂ ਤੁਸੀਂ ਕਹਿੰਦੇ ਹੋ ਕਿ ਉਹ ਸਲੈਕਟ ਹੁੰਦੇ ਆ ਰਹੇ ਨੇ ਤੁਸੀਂ ਉਹਨਾਂ ਦਾ ਹਿੱਸਾ ਰਹੇ ਹੋ ਬੰਦੇ ਗਵਾਹ ਨੇ ਅਸੀਂ ਤਰੀਕਾ ਕਰ ਆਖਦੇ ਰਹੇ ਹਾਂ ਤੇ ਜਾਂਚ ਕਰਦੇ ਰਹੇ ਅੱਜ ਤੇ ਹੁਣ ਅੱਗ ਗਿਆ ਮੰਨਦੇ ਹੀ ਨੀ ਯਾਰ ਗੱਲ ਕੋਈ ਚਲੋ ਯਾਰ ਮਕਸਦ ਇਹ ਨੀ ਹੈ ਜੇ ਤੇ ਅਸੀਂ ਉਮੀਦਵਾਰ ਹੋਈਏ ਫਿਰ ਅਸੀਂ ਤੀਜੀ ਤਨਜ਼ੀਮ ਆ ਜੇ ਅਸੀਂ ਇਸ ਪਲੇਟਫਾਰਮ ਇਸ ਤੋਂ ਬਾਅਦ ਤੀਜੀ ਤਨਜ਼ੀਮ ਆ ਵਟਸਐਪ ਬਣ ਜਾਣ ਅੱਜ ਸ਼ਾਇਦ ਵਟਸਐਪ ਬਣ ਜਾਣ ਰਾਣਾ ਕਾਸਮ ਸਾਹਿਬ ਜਿਹੜੇ ਮਰਜ਼ੀ ਬਣ ਜਾਣ ਸਾਨੂੰ ਇੱਥੇ ਨਹੀਂ ਲੇਕਿਨ ਇਲੈਕਟ ਵੋਟ ਨਾਲ ਆਪਣੇ ਨਾਲ ਸਿਲੈਕਟ ਨਹੀਂ ਹੋਣਾ ਉਸ ਦਿਹਾੜੇ ਤੁਸੀਂ ਉੱਥੇ ਰੌਲਾ ਪਾਇਆ ਫਿਰ ਉਸ ਤੋਂ ਬਾਅਦ ਸ਼ਾਇਦ ਤੁਹਾਨੂੰ ਮਨਾਇਆ ਗਿਆ ਤੁਸੀਂ ਮੰਨ ਗਏ ਤਾਂ ਫਿਰ ਤੁਸੀਂ ਰੌਲਾ ਕਿਉਂ ਨਹੀਂ ਪਾਇਆ ਕਿਉਂਕਿ ਤੁਹਾਡਾ ਤਰੀਕਾ ਘਰ ਗਲਤ ਹੈ ਤੁਸੀਂ ਖਾਮੋਸ਼ ਕਿਉਂ ਹੋ ਗਏ ਜਦੋਂ ਉਹਨਾਂ ਦੀ ਹਲਕ ਹੋ ਗਿਆ ਉਸ ਤੋਂ ਬਾਅਦ ਫਿਰ ਤੁਸੀਂ ਫੈਸਲਾ ਕਿਉਂ ਕਰ ਰਹੇ ਲੇਕਿਨ ਹੋਇਆ ਕਿ ਉਸ ਪ੍ਰੋਗਰਾਮ ਤੋਂ ਬਾਅਦ ਸਾਨੂੰ ਕੁਛ ਦਾਵਤ ਹੀ ਨਹੀਂ ਦਿੱਤੀ ਗਈ ਉਹ ਸਾਰਾ ਕੁਝ ਕੰਮ ਕਰ ਦਿੱਤਾ ਗਿਆ ਬੰਦੇ ਨੂੰ ਹਾਸਲ ਹੈ ਜਿਹੜੇ ਬੰਦੇ ਬੈਠੇ ਹੁੰਦੇ ਨੇ ਵਿੱਚ ਜਿਹਨਾਂ ਨੇ ਸਿਲੈਕਸ਼ਨ ਦਾ ਮੈਨੂੰ ਤਾਂ ਡਿੱਗੇ ਦੇ ਵਿੱਚ ਅੱਜ ਨਵਾਜ਼ ਸਾਹਿਬ ਨੂੰ ਤੇ ਅਰਿਆਲ ਭੱਟ ਸਾਹਿਬ ਨੂੰ ਆਖਿਆ ਜੀ ਹੋਰ ਕਿਸੇ ਬੰਦੇ ਨੂੰ ਹੱਕ ਪਰ ਤੁਸੀਂ ਉਹਨਾਂ ਦੇ ਖਿਲਾਫ ਕਰਦੇ ਹੋ ਮੌਜੂਦਾ ਜੋ ਸੁਣਿਆ ਬਿਲਕੁਲ ਅਸੀਂ ਇਸ ਗੱਲੇ ਇਖਤਲਾਫ ਕਰਨੇ ਆ ਕਿ ਇਹਨਾਂ ਨੇ ਇੰਨੇ ਸਾਲ ਐਸੇ ਤਰ੍ਹਾਂ ਕਾਢ ਲੈਂਦੇ ਨੇ ਚੋਰ ਰਸਤੇ ਇਹ ਤਰੀਕੇ ਕਾਰਨ ਨਹੀਂ ਕੀਤੇ ਐਸਾ ਨਹੀਂ ਹੋਣਾ ਚਾਹੀਦਾ ਠੀਕ ਹੈ ਸਰ ਸ਼ੁਕਰੀਆ ਮਲਕ ਸਾਹਿਬ ਮਿਹਰਬਾਨੀ ਤੁਹਾਡੀ ਬਸ ਇੱਕ ਚੀਜ਼ ਦੱਸ ਦੇਣਾ ਪਿਛਲੀ ਤੰਦੀਮ ਵਿੱਚ ਤੁਸੀਂ ਸ਼ਾਇਦ ਨਾਇਬ ਸਦਰ ਆਏ ਜਿਹੜੀ ਸ਼ੁਰੂ ਸਟਾਰ ਪਹਿਲੀ ਪਹਿਲੀ ਦਫਾ ਦੇਖੋ ਉਹਨਾਂ ਦੀ ਕਿਸੇ ਮੀਟਿੰਗ ਦੇ ਵਿੱਚ ਵੀ ਸਾਨੂੰ ਉਹਨਾਂ ਨੇ ਨਾ ਬੁਲਾਇਆ ਅਸੀਂ ਨਾ ਗਏ ਆ ਨਾ ਸਾਨੂੰ ਉਹਨਾਂ ਨੇ ਦਾਵਤ ਨਹੀਂ ਰੱਖ ਜਾਣਾ ਆਪਣੀਆਂ ਮਰਜ਼ੀਆਂ ਲੈਂਦੇ ਜੀ ਉਹ ਦੋ ਤਿੰਨ ਚਾਰ ਬੰਦੇ ਹੀ ਹੈ ਨੇ ਉਹ ਆਪਣੀ ਆਪਣੀ ਮਨ ਮਰਜ਼ੀ ਨਾਲ ਆਪਣੀਆਂ ਗੱਲਾਂ ਬਾਤਾਂ ਕਰ ਲੈਂਦੇ ਸਾਨੂੰ ਨਹੀਂ ਜੀ ਬੁਲਾਇਆ ਜੀ ਇਤਜਾਜ ਅਸੀਂ ਪਿਛਲੀ ਦਫਾ ਨਹੀਂ ਕੀਤਾ ਮੈਂ ਕਿਹਾ ਚਲੋ ਠੀਕ ਹੈ ਇਸ ਦਫਾ ਸਾਨੂੰ ਇਸ ਗੱਲ ਦਾ ਸ਼ਦੀਦ ਗੁੱਸਾ ਹੋਇਆ ਇਤਜਾਜ ਕੀਤਾ ਅਸੀਂ ਆਖਿਆ ਜੀ ਅਸੀਂ ਵੀ ਇਸ ਦਫਾ ਤੁਹਾਨੂੰ ਇਹ ਮਾਮਲਾ ਨਹੀਂ ਠੀਕ ਹੈ ਜੀ ਸਹੀ ਤੁਸੀਂ ਇਲੈਕਟ ਹੋ ਗਿਆ ਸਿਲੈਕਸ਼ਨ ਦੇ ਫਿਰ ਇਸ ਦਫਾ ਅਸੀਂ ਇਤਰਾਜ਼ ਕੀਤਾ ਜੀ ਬੈਠ ਕੇ ਮਾਮਲਾ ਹੱਲ ਕਰਨੇ ਆ ਠੀਕ ਹੈ ਉਹਨਾਂ ਨੇ ਫਿਰ ਇਹਨਾਂ ਨੂੰ ਨਹੀਂ ਪੁੱਛਿਆ ਇਸ ਗੱਲ ਨੇ ਠੀਕ ਹੈ ਸਿਰਫ ਗੱਲ ਦੀ ਦਾਵਤ ਦਿੱਤੀ ਠੀਕ ਹੈ ਬਈ ਆ ਜਾਓ ਸਾਡਾ ਹਲਫ ਹੈ ਜਿਹੜੇ ਅਗਲੇ ਦਿਨ ਵੀ ਅੱਜ ਹਫ਼ਤਾ ਪਹਿਲੇ ਪ੍ਰੋਗਰਾਮ ਜਿਹੜੇ ਹਫ਼ਤੇ ਦੇ ਅੰਦਰ ਅੰਦਰ ਸਿਲੈਕਸ਼ਨ ਹੋਈ ਹੈ
ਉਹਦੇ ਵੀ ਸਾਨੂੰ ਬੁਲਾਇਆ, ਅਸੀਂ ਉਹਦਾ ਵੀ ਇਤਜਾਜ ਕਰਕੇ ਚਲੇ ਗਏ ਹਾਂ ਜੀ, ਮੈਂ ਉਸੇ ਟਾਈਮ ਨਿਕਲ ਗਿਆ ਜੀ, ਇਖਤਲਾਫ ਨਾ ਕਰੋ, ਅਸੀਂ ਸਾਡਾ ਨਹੀਂ ਹੈ, ਸਾਡੇ ਸਾਨੂੰ ਉਹਨਾਂ ਦੀ ਜ਼ਰੂਰਤ ਨਹੀਂ, ਅਸੀਂ ਚਾਹੁੰਦੇ ਹਾਂ ਕਿ ਤਰੀਕਾ ਬਣਾਓ ਕਿ ਅੱਛੇ ਤਰੀਕੇ ਨਾਲ ਤੁਸੀਂ ਆਓ, ਅਸੀਂ ਲਾਲਚੀ ਨਹੀਂ ਹੈ, ਸਾਨੂੰ ਇਹਨਾਂ ਚੀਜ਼ਾਂ ਦੀ ਕੋਈ ਗਰਜ਼ ਨਹੀਂ ਹੈ। ਚਾਰ ਪੰਜ ਸਾਲ ਪਹਿਲਾਂ ਨਾ ਠੀਕ ਹੈ, ਥੈਂਕ ਯੂ ਵੈਰੀ ਮਚ ਸਰ।